रियली गुड, रियली गुड। कोई घी नहीं लगाया, उत्ते आपां मक्खन लगा रहे हैं। और तंदूर है नहीं सी, बिल्कुल तंदूर दे वर्गा बनिया। मुझ फुरदे जान दे। क्योंकि आपां इहदे विच ना स्टफ बहुत कीता है, ठीक है ना। चंडीगढ़ों जे दिल्ली नूं चलीए तां रस्ते दे विच आउंदे ने सैकड़े ढाबे, ते मेला भी पूरा हुंदा है। ते हर बंदे दी इच्छा हुंदी है बई आपां ना किधरे खलो के परौंठे खाईए। कोई सुखदेव दे ढाबे ते खलोना चाहुंदा है, कोई रिमझिम, कोई मन्नत, हर एक ने कोई हवेली। सब दी इच्छा इक्को ही है, तंदूरी आलू परौंठे। ते जे हुण आपां जा नहीं रहे, आ नहीं रहे, ते परौंठे भी खाण नूं बड़ा जी कर रहा है, ते तुहाडे घर तंदूर भी नहीं हैगा, ते फिर किद्दां बनाए जाण परौंठे। चलो अज बनांदे आं आपां परौंठिआं दे सफर वल। अपनी यात्रा शुरू हुंदी है। परौंठे किद्दां बनदे ने, किद्दां क्रिस्पी हो सकदे ने, की कुछ हैगा है, ओहदे लई अज मैं बहुत सारे टिप्स देण वाली आं। टिप्स वेखण वास्ते ते परौंठिआं नूं पूरे इंजॉय करण वास्ते इस वीडियो नूं शुरू तो लैके अखीर तक देखो, ते शेयर, लाइक, ते जिन्हां लोकां ने सबसक्राइब नहीं कीता होया करो। हां जी, यू आर रेडी टू टेक? मैं रेडी खान नूं रहिंदी आ। खान नूं नहीं, अज मैं सिखाउणे आ। और सब तो पहला मैनूं सुखदेव दे ढाबे ते परौंठे पता किन्ने खवाए सी? तुसी सी, ते सवेर दे वेले साडे नाल दीपी सी, अमेरिका तो आया। आपां उहनूं लैण गए सी ते उत्थे खाए सीगे उदो सुखदेव दे ढाबे ते। चलो एनीवे, ते उदो पता की हुंदा सीगा, ओह नी तंदूर ते नी, ओह तवे ते रोड रोड के रेड कलर दे परांठे बनांदा हुंदा सी। बिल्कुल सादा ढाबा हुंदा सी उदो तां। या फर्स्ट टाइम मैं उत्थे खाते, ओदे उस तो बाद यू आर एब्सोल्युटली राइट, एब्सोल्युटली राइट। ओ सारे नहीं ना, जो असली ढाबे दा। चलो जी, हुण तां होटल बन गए ने। हां, लेट्स स्टार्ट, है ना। सानू इहदे वास्ते चाहिदे ने आलू। टिप परांठा, जदों भी आलू टिप जड़े ने मेरे, ओ सुन लो पहला। आलू वाले परांठे बनाने वास्ते फर्स्ट जड़े आलू ने ओ पानी वाले नहीं चाहिदे, भिजे हुए, राइट। तुसी इधर हो नहीं तो मैंने उधर उधर जा के गल्ला करनी है। ਇਹ ਦੇਖੋ ਇਹ ਕੀ ਮਤਲਬ, ਪਾਣੀ ਵਾਲੇ ਦਾ ਪਾਣੀ ਮਤਲਬ ਜੇ ਤੁਸੀਂ ਉਬਾਲ ਕੇ ਵਿੱਚ ਪਾਣੀ ਦੇ ਪੈ ਰਹਿ ਸੁਕਾ ਕੇ ਸੁਕਾਣਾ ਕੁਛ ਨਹੀਂ ਹੈ। ਪਾਣੀ ਜਦੋਂ ਉਬਾਲਦੇ ਆ ਨਾ ਤੇ ਪਾਣੀ ਆਲੂਆਂ ਦੇ ਵਿੱਚ ਵੜ ਜਾਂਦਾ ਜੇ ਆਲੂ ਜ਼ਿਆਦਾ ਉਬਲ ਜਾਂ ਤਾਂ। ਅੱਛਾ, ਆਪਾਂ ਨੂੰ ਘੱਟ ਉਬਾਲਨੇ, ਪੂਰੇ ਨੇ ਸੌਫਟ ਕਰਨੇ ਨੇ, ਪਰ ਉਹਨਾਂ ਨੂੰ ਜ਼ਿਆਦਾ ਦੇਰ ਉਬਾਲਣੇ ਗਲਨੇ ਨਹੀਂ, ਗਲਨੇ ਨਹੀਂ, ਔਰ ਪਾਣੀ ਦੇ ਵਿੱਚ ਰੱਖਣੇ ਨਹੀਂ ਗਰਮ ਪਾਣੀ 'ਚ। ਅੱਛਾ, ਫਿਰ ਆਪਾਂ ਨੂੰ ਜਿਹੜੇ ਪਿਆਜ਼ ਹੈ ਉਹ ਮਹੀਨ ਬਰੀਕ ਵਾਲੇ ਕੱਟੇ ਹੋਣੇ ਚਾਹੀਦੇ ਹੈ। ਧਨੀਆ, ਇਹ ਅਦਰਕ ਜਿਹੜੀ ਹੈ ਨਚੋੜੀ ਹੋਈ ਹੋਣੀ ਚਾਹੀਦੀ ਹੈ, ਹਰੀ ਮਿਰਚ ਕੱਟੀ ਹੋਈ ਹੋਣੀ ਚਾਹੀਦੀ ਹੈ, ਠੀਕ ਹੈ। ਇਹ ਜੇ ਹੋ ਗਏ। ਅੱਛਾ, ਇਹ ਅਗਲਾ ਟਿਪ ਹੈ ਵੀ ਆਟਾ ਜਿਹੜਾ ਹੈ ਨਾ ਉਹ ਬਹੁਤ ਅੱਛੇ ਵਾਲਾ, ਸਖਤ ਵਾਲਾ ਗੁੰਨਿਆ ਹੋਣਾ ਚਾਹੀਦਾ। ਕੋਈ ਵੀ ਸਟਫ ਪਰੌਂਠਾ ਬਣਾਉਣਾ ਤੁਹਾਨੂੰ ਆਟਾ ਸਖਤ ਚਾਹੀਦਾ, ਢਿੱਲੇ ਆਟੇ ਨਾਲ ਕਦੇ ਪਰੌਂਠੇ ਨਾ ਬਣਾਓ, ਓਨੇ ਰੜੇ ਹੋਏ ਨਹੀਂ ਮਿਲ ਸਕਦੇ, ਠੀਕ ਹੈ। ਹੁਣ ਮੇਰਾ ਕੰਮ ਹੈ ਵੀ ਮੈਂ ਬਾਕੀ ਨਾਲ ਨਾਲ ਤੁਹਾਨੂੰ ਟਿਪਸ ਬੜੇ ਦੱਸਾਂਗੀ, ਤੇ ਲਓ ਆਪਾਂ ਇਹਨਾਂ ਨੂੰ ਮੈਸ਼ ਕਰੀਏ। ਇਹਨੂੰ ਮੈਸ਼ਰ ਦੇ ਨਾਲ ਸਾਰੇ ਆਲੂਆਂ ਨੂੰ ਅੱਛੀ ਤਰ੍ਹਾਂ ਨਾਲ, ਇਹ ਵੀ ਮੈਂ ਇਹ ਵੀ ਟਿਪ ਜੇ, ਆਲੂ ਜਿਹੜੇ ਨੇ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਨੇ, ਜਿਹੜੇ ਵਿੱਚ ਮੋਟੇ ਮੋਟੇ ਨਹੀਂ ਰਹਿਣੇ ਚਾਹੀਦੇ। ਅਸੀਂ ਸਮੋਸੇ ਨਹੀਂ ਬਣਾ ਰਹੇ, ਅਸੀਂ ਆਲੂ ਬਣਾ ਰਹੇ ਹਾਂ। ਸਮੋਸਿਆਂ ਦੇ ਵਿੱਚ ਟੁਕੜੇ ਰਹਿ ਜਾਣ ਤਾਂ ਬਹੁਤ ਵਧੀਆ ਲੱਗਦੇ ਨੇ, ਤੇ ਆਲੂ ਵਾਲੀ ਰੋਟੀ ਦੇ ਵਿੱਚ ਜੇਕਰ ਟੁਕੜੇ ਰਹਿ ਜਾਣ, ਮੋਟਾ ਆਲੂ ਰਹਿ ਜਾਏ, ਤਾਂ ਰੋਟੀ ਜਿਹੜੀ ਹੈ ਉਹ ਫਟਦੀ ਹੈ। ਸਮਝ ਗਏ ਕਿ ਨਹੀਂ? ਆਲੂ ਚੰਗੀ ਤਰ੍ਹਾਂ ਮੈਸ਼ ਹੋ ਗਏ ਨੇ, ਤੇ ਇਹਦੇ ਵਿੱਚ ਹੁਣ ਆਪਾਂ ਸ਼ੁਰੂ ਕਰਦੇ ਹਾਂ ਪਾਣਾ ਪਿਆਜ਼। ਦੇਖੋ, ਪਿਆਜ਼ ਬਿਲਕੁਲ ਆਪਸ਼ਨਲ ਹੈ, ਜੇ ਕੋਈ ਨਹੀਂ ਖਾਣਾ ਚਾਹੁੰਦਾ ਨਾ ਖਾਵੇ, ਨੋ ਪ੍ਰੋਬਲਮ, ਨਾ ਪਾਵੇ ਤੇ ਤਾਂ ਵੀ ਚੱਲਦਾ।
इस रोटी विच। फिर आपां नूं चाहीदी अदरक। कई बड़े तमाशे करते ने विच तड़क तड़क के तनिए ये वो, यार उस तो इलावा भी रोटी बहुत वधिया बन सकती है विद सिंपल वे, सौखे तरीके नाल, सादे तरीके नाल ते स्वाद। जड़ा भी अपने घरों तो आलू वाली रोटी खा के गया आई थिंक बहुत खुश हो याद रखी है ना। ते ये विच पेगा नमक, ये हैगा साढ़े को तीन चार रोटियां का, चार बजाय पांच भी बना सकते हैं। अच्छा फिर आप पावांगे गरम मसाला। मां तो पाती सी ये अनारदाना, अनारदाने का एक अपना ही फ्लेवर होंदा सी, कुट्टा होया कुट के पाते सी, उहदा ना अपना ही फ्लेवर होंदा सी। प्लस जे ओ गल दा पता की फायदा होंदा सी, अनारदाना जिहड़ा है ओ हाजमे वास्ते इन्ना वधिया होंदा। अजकल ते ओ गल्लां ही भुल गया, बेशक मैं रखदी हां पर तुहाडे वर्गे वी चिक्का मारदे हाय फस गया हाय ये हो गया। सो दैट चंगा लगता है, पर तुसी दंदां च उदों बड़ियां मारदे हो स्टिकां दीआं। ये अमचूर पाउडर फिर मैं पाता, अमचूर पाउडर ना बहुत संभाल के पाना चाहिए, बहुत ज्यादा नहीं पाना चाहिए। अच्छा फिर एक कुट्टी हुई जे मिर्च, ये जड़ी है ये जे पा लो ते इहदे नाल जड़ा है ना इहदा फ्लेवर बहुत अच्छा। एक मेरी मासी सी ਉਹ ਤਾਂ ਇਹਦੇ ਵਿੱਚ ਨਾ ਤੁਸੀਂ ਇੱਕ ਮਿੰਟ ਮੈਂ ਤੁਸੀਂ ਇੱਥੇ ਇਹਨੂੰ ਇਹਦੇ ਚਮਚੇ ਨਾਲ ਬਣਾ ਕੇ ਲਾਓ, ਮੈਨੂੰ ਇੱਕ ਹੋਰ ਚੀਜ਼ ਯਾਦ ਆ ਗਈ ਹੈ ਜਿਹੜਾ ਇਹਦੇ ਵਿੱਚ ਭੁੰਨਿਆ ਹੋਇਆ, ਲਓ ਮੈਂ ਹੀ ਕਰ ਦਿੰਦੀ ਹਾਂ। ਭੁੰਨਿਆ ਹੋਇਆ ਜੀਰਾ ਜੇ ਨਾ ਇਹ ਵੀ ਇਹਦੇ ਵਿੱਚ ਨਾ ਬਹੁਤ ਟੇਸਟੀ ਲੱਗਦਾ, ਪਾਇਆ ਨਹੀਂ ਜਾ ਸਕਦਾ, ਬਹੁਤ ਅੱਛਾ ਲੱਗਦਾ ਭੁੰਨੇ ਹੋਏ ਜੀਰਾ ਔਰ ਪਿਸਿਆ ਹੋਇਆ, ਰਾਈਟ। ਅੱਛਾ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਹੱਥ ਨਾਲ ਬਿਨਾ ਅੰਗਰੇਜ਼ੀ ਢੰਗ ਦੇ ਦੇਸੀ ਢੰਗ ਨਾਲ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ ਨਾ। ਉਹਦੇ ਨਾਲ ਤੁਸੀਂ ਚਮਚੇ ਮਾਰੀ ਜਾਓ, ਇੱਧਰ ਤੋਂ ਉੱਧਰ ਪਾਈ ਜਾਓ, ਉਹ ਮਜ਼ਾ ਕੋਈ ਨਹੀਂ ਆਉਂਦਾ। ਮਜ਼ਾ ਸਾਨੂੰ ਹੱਥ ਨਾਲ ਹੀ ਕੰਮ ਕਰਨ ਦਾ ਆਉਂਦਾ, ਖਾਣਾ ਵੀ ਹੱਥ ਨਾਲ ਹੀ ਹੈ ਤੇ ਫਿਰ ਸਾਫ਼ ਸੁਥਰਾ ਕਰ ਲਈ ਜੀ। ਯਾਰ ਮੇਰੇ ਹੱਥ ਦੇਖ ਲਓ ਚਮਕਦੇ ਹੱਥ ਨੇ, ਦਿਖਾਓ ਜੀ ਮੇਰੇ ਹੱਥਾਂ ਨੂੰ ਬਹੁਤ ਸੋਹਣੇ ਆ, ਅੱਜ ਪਤਾ ਲੱਗਿਆ। ਜਦੋਂ ਹੱਥਾਂ ਨੂੰ ਮਹਿੰਦੀ ਲੱਗੀ ਸੀ ਉਦੋਂ ਨੀ ਪਤਾ ਲੱਗਿਆ ਸੀ, ਮੈਨੂੰ ਤਾਂ ਪਹਿਲੀ ਪਤਾ ਹੈ ਬੜੇ ਤੇ 38-39 ਸਾਲ ਪਹਿਲਾਂ। ਉੱਚੀ ਬੋਲੋ ਯਾਰ, ਮੈਨੂੰ ਤਾਂ ਪਹਿਲੇ ਪਤਾ। ਇਹ ਗੱਲ ਆਇਸਤਾ ਬੋਲਦੇ ਪਏ ਵੀ ਸੁਣੇ ਕੋਈ ਨਾ। ਇਹ ਹੱਥਾਂ ਦੀਆਂ ਤਾਂ ਕਰਾਮਾਤ ਹੈ, ਇੰਨੇ ਸਾਲ ਹੋ ਗਏ ਰੋਟੀ ਖਾਂਦਿਆਂ ਨੂੰ। ਥੈਂਕ ਯੂ, ਸਵਾਦ ਥੈਂਕ ਯੂ। ਇਹ ਹੋ ਗਿਆ ਮਿਕਸ। ਇਹ ਜੇ ਸਾਰਿਆਂ ਨਾਲੋਂ ਡੂੰਘਾ ਸੀਕ੍ਰੇਟ ਵੀ ਆਪਾਂ ਤੰਦੂਰ ਵਾਲੀ ਰੋਟੀ ਇਸ ਪੈਨ ਦੇ ਵਿੱਚ ਬਣਾਵਾਂਗੇ। ਬਿਨਾਂ ਤੰਦੂਰ ਦੇ ਬਿਨਾਂ ਤਵੇ ਦੇ ਇਸ ਪੈਨ ਵਿੱਚ ਬਣੇਗੀ। ਲੈਟ ਯੂ ਸੀ, ਯਾ ਲੈਟ ਯੂ ਸੀ। ਇਹ ਅਸੀਂ ਹੁਣ ਆਟਾ ਜਿਹੜਾ ਮੇਰਾ ਮਲ ਮਲ ਕੇ ਗੁੰਨਿਆ ਹੋਇਆ ਸੀ, ਗੁਣ ਗੁਣ ਕੇ ਐਂ ਗੁਣ ਗੁਣ ਕੇ ਮਲਾਈ ਵਰਗਾ ਕੀਤਾ ਹੋਇਆ, ਇਹਦੇ ਇਹਨੂੰ ਅਸੀਂ ਵੇਲਾਂਗੇ। ਨਹੀਂ ਇੱਕ ਚ ਦਿਖਾਉਂਦੀ ਹਾਂ ਕਿਉਂਕਿ ਢਾਬੇ ਚ ਇੱਕ ਵਿੱਚ ਹੁੰਦੀ ਹੈ, ਢਾਬੇ ਵਾਲੀ ਇੱਕ ਵਿੱਚ ਹੁੰਦੀ ਹੈ। ਸਟਫ ਜਿੰਨਾ ਜ਼ਿਆਦਾ ਲੱਗਾ ਹੋਏ ਬਾਹਰਲੇ ਤੇ ਆਪਣੇ ਘਰ ਦੇ ਜਿਹੜੇ ਖਾਣੇ ਵਿੱਚ ਫਰਕ ਇਹ ਹੁੰਦਾ। ਦੇਖੋ ਹਰ ਇੱਕ ਦਾ ਆਪਣਾ ਆਪਣਾ ਹੁੰਦਾ, ਜਿਹੜੇ ਤਾਂ ਹੁੰਦੇ ਨੇ ਨਾ ਤੁਹਾਡੇ ਰੈਸਟ ਹਾਊਸ, ਉਹ ਤੇ ਲਾਉਂਦੇ ਨੇ ਮਾੜਾ ਜਿਹਾ ਮਾੜਾ ਜਿਹਾ ਤੇ ਤੁਹਾਨੂੰ ਐ ਪਰਤਾ ਪਰਤਾ ਕੇ ਅਫਸਰਾਂ ਨੂੰ ਖਵਾ ਦਿੰਦੇ ਨੇ ਤੇ ਅਫਸਰ ਵੀ ਖੁਸ਼ ਹੋ ਜਾਂਦੇ, ਵਾਹ ਬਈ ਖਾਇਆ ਪਰੌਂਠਾ ਹੈ। ਤੇ ਇਹ ਜਿਹੜੀ ਨਾ ਵਿੱਚੋਂ ਗੰਢ ਨਾ ਹੋਵੇ, ਇਸ ਕਰਕੇ ਇਹ ਵੀ ਇੱਕ ਟਿਪ ਜੇ ਇਹਨੂੰ ਨਾ ਇੱਥੋਂ ਇਸ ਆਟੇ ਨੂੰ ਹਟਾ ਦਿਓ, ਥੋੜਾ ਜਿਹਾ ਹਟਾ ਦੋਗੇ ਤਾਂ ਉਹ ਗੰਢ ਜਿਹੜੀ ਹੈ ਉਹ ਇਹਦੇ ਵਿੱਚ ਰੋਟੀ ਵਿੱਚ ਹੁੰਦੀ ਹੈ ਨਾ, ਕਈ ਵਾਰੀ ਤੁਹਾਨੂੰ ਮਿਲਦੀ ਗੰਢ ਉਹ ਨਹੀਂ ਮਿਲੇਗੀ। ਇਹਨੂੰ ਥੋੜ੍ਹਾ ਜਿਹਾ ਮੁਝੇ ਤੇਜ਼ ਕਰ ਦਿਓ ਹੁਣ ਫਿਲਹਾਲ, ਇਹ ਨਹੀਂ ਗੈਸ, ਹਾਂ ਯੈਸ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵੇਲੀ ਜਾਓ। ਇੰਜ ਜਿਹੜੇ ਤਾਂ ਹੁੰਦੇ ਨੇ ਨਾ ਬਾਜ਼ਾਰਾਂ ਵਿੱਚ ਬੰਦਿਆਂ ਦੇ ਹੁੰਦੇ ਜਿਹੜੇ ਬਿਲਕੁਲ ਕੋਈ ਕਿਚਨ ਦਾ ਕੰਮ ਹੀ ਨਹੀਂ ਕਰਦੇ, ਬੰਦਿਆਂ ਦੇ ਹੁੰਦੇ ਪੋਲੇ ਹੱਥ।
ਕਬਲ ਹੀ ਨੀ ਸਮਝਿਆ ਜਾਂਦਾ ਔਰਤਾਂ ਹੁਣ ਸ਼ੈਫ ਤਾਂ ਬਣ ਗਈਆਂ ਪਰ ਕੁੱਕ ਨੀ ਬਣ ਸਕੀਆਂ ਅੱਛਾ ਹੁਣ ਇਹਨੂੰ ਅਸੀਂ ਇੱਕ ਵਾਰੀ ਅੱਛਾ ਗਰਮ ਕਰ ਲਿਆ ਤੇ ਹੁਣ ਕੀ ਕਰਨਾ ਹੈ ਜੇ ਤੰਦੂਰ ਵਾਲੀ ਖਾਣੀ ਜੇ ਤਾਂ ਇਹਨੂੰ ਦੋਨੋਂ ਪਾਸੇ ਇੱਕ ਮਾੜਾ ਜਿਹਾ ਜਿਹੜਾ ਹੈ ਨਾ ਪਾਣੀ ਦਾ ਹੱਥ ਲਾ ਲਓ ਪਾਣੀ ਦਾ ਹੱਥ ਲਾ ਕੇ ਇਹਨੂੰ ਇਹਦੇ ਵਿੱਚ ਜਿਹੜਾ ਇਹ ਅਸੀਂ ਇਹਦੇ ਵਿੱਚ ਰੱਖ ਦੇਣਾ ਇਹਨੂੰ ਹੁਣ ਅਸੀਂ ਆਹਿਸਤਾ ਆਹਿਸਤਾ ਪੱਕਣ ਦੇਣਾ ਇਹਦਾ ਨੈਕਸਟ ਸਟੈਪ ਇਹ ਵੇ ਕਿ ਰੋਟੀ ਨੂੰ ਨਾ ਇੱਕ ਪਾਸਾ ਜਿਹੜਾ ਬਣ ਰਿਹਾ ਨਾ ਉਹਨੂੰ ਅੱਛੀ ਤਰ੍ਹਾਂ ਬਣਨ ਦੇਣਾ ਦੇਖੋ ਕਿੰਨਾ ਅੱਛੇ ਵਾਲਾ ਬਣ ਕੇ ਤਿਆਰ ਹੋਇਆ ਅਤੇ ਹੁਣ ਇਹ ਪੱਕੇਗੀ ਸੈਕਿੰਡ ਸਾਈਡ ਦੂਜਾ ਪਾਸਾ ਸਾਡਾ ਇੱਦਾਂ ਤਿਆਰ ਹੋਇਆ ਇਹ ਅਜੇ ਪੱਕੀ ਨਹੀਂ ਅਜੇ ਮੈਂ ਤੁਹਾਨੂੰ ਇਹਦਾ ਹੋਰ ਦੱਸਦੀ ਹਾਂ ਮੈਂ ਇੱਕ ਜਿਹੜਾ ਹੈ ਉਹ ਪਾ ਲਵਾਂ ਪਾਂਠਾ ਨੈਕਸਟ ਠੀਕ ਹੈ ਇਹ ਮੈਂ ਪਾ ਦਿੱਤਾ ਇੱਧਰ ਮੇਰੀ ਗੈਸ ਜਲ ਰਹੀ ਹੈ ਹੁਣ ਅਸੀਂ ਕੀ ਕਰਨਾ ਇਹਦੇ 'ਤੇ ਸਿੱਕਣਾ ਤੰਦੂਰ ਵਰਗਾ ਬਣਾਉਣ ਵਾਸਤੇ ਆਪਾਂ ਨੂੰ ਸਿੱਕਣਾ ਬਹੁਤ ਜ਼ਰੂਰੀ ਹੈ ਦੇਖੋ ਹੈ ਨਾ ਬਣ ਗਿਆ ਨਾ ਤੰਦੂਰ ਵਾਲਾ ਲਓ ਜੀ ਬਣ ਕੇ ਤਿਆਰ ਹੋ ਗਿਆ ਤੰਦੂਰ ਵਾਲਾ ਬਿਨਾਂ ਤੰਦੂਰ ਦੇ ਟੱਬਾ ਸਟਾਈਲ ਪਰੌਂਠਾ ਜਿਸ ਨੂੰ ਤੁਸੀਂ ਇੰਜੋਏ ਕਰ ਸਕਦੇ ਹੋ ਆਪਣੇ ਘਰ ਵਿੱਚ ਆਪਣੇ ਬੱਚਿਆਂ ਨਾਲ ਅਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਲਓ ਜੀ ਦਹੀਂ ਇੱਥੇ ਹੀ ਅੱਛੀ ਲੱਗਦੀ ਹੈ ਤਾਂ ਜੇ ਮੈਂ ਅੱਜ ਵੱਡੀਆਂ ਵੱਡੀਆਂ ਪਲੇਟਾਂ ਲਈਆਂ ਵੀ ਦਹੀਂ ਜਿਹੜੀ ਹੈ ਉਹ ਇੱਥੇ ਖਾਵਾਂਗੇ ਅਤੇ ਲੈਟ ਮੀ ਸੀ ਐਂਡ ਚੈੱਕ ਵਟ ਆਈ ਵਾਂਟ ਟੂ ਡੂ ਹੋਇਆ ਕਿ ਨਹੀਂ ਹੋਇਆ ਹੋ ਗਿਆ ਵਧੀਆ ਬਣੇ ਰੀਅਲੀ ਗੁੱਡ ਰੀਅਲੀ ਗੁੱਡ ਕੋਈ ਘੀ ਨਹੀਂ ਲਗਾਇਆ ਉੱਤੇ ਆਪਾਂ ਮੱਖਣ ਲਗਾ ਰਹੇ ਹਾਂ ਔਰ ਤੰਦੂਰ ਹੈ ਨਹੀਂ ਸੀ ਬਿਲਕੁਲ ਤੰਦੂਰ ਦੇ ਵਰਗਾ ਬਣਿਆ ਮੂੰਹ ਫੁੱਟਦੇ ਜਾਂਦੇ ਕਿਉਂਕਿ ਆਪਾਂ ਇਹਦੇ ਵਿੱਚ ਨਾ ਸਟੱਫ ਬਹੁਤ ਕੀਤਾ ਹੈ ਠੀਕ ਹੈ ਨਾ ਜਿਹੜੇ ਬਾਹਰੋਂ ਤੁਹਾਨੂੰ ਮੈਂ ਦੱਸਦੀ ਪਈ ਸੀ ਰੈਸਟ ਹਾਊਸ ਵਿੱਚੋਂ ਇੰਨੇ ਇੰਨੇ ਆਲੂ ਲਗਾਉਣਗੇ ਬੇਸ਼ੱਕ ਆਟਾ ਬਹੁਤਾ ਲਾ ਦੇਣਗੇ ਆਪਾਂ ਕੀ ਕਰਦੇ ਹਾਂ ਆਟਾ ਘੱਟ ਅਤੇ ਆਲੂ ਜਾਂ ਸਟੱਫ ਕੋਈ ਵੀ ਜ਼ਿਆਦਾ ਉਹਦੇ ਨਾਲ ਪਰੌਂਠੇ ਦਾ ਮਜ਼ਾ ਹੋਰ ਹੀ ਹੁੰਦਾ ਦਿਲ ਤਾਂ ਕਰਦਾ ਵੀ ਦੋ ਚਾਰ ਖਾ ਲਾਂ ਪਰ ਇੱਕੋ ਹੀ ਖਾਵਾਂਗੀ ਚਲੋ ਜੀ ਲੈਟ ਸਟਾਰਟ ਆਪਾਂ ਦੋ ਖਾਵਾਂਗੇ ਤੁਸੀਂ ਤੁਹਾਡੇ ਮੈਂ ਬਣਾਏ ਵੀ ਦੋ ਹੀ ਥੈਂਕ ਯੂ